ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ ਭਗਵੰਤ ਮਾਨ। ਦੋਸਤੋ, ਮੈਂ ਅੱਜ ਇੱਕ ਖਾਸ ਮੰਤਵ ਦੇ ਨਾਲ ਇਹ ਵੀਡੀਓ ਬਣਾ ਰਿਹਾ, ਕਿਉਂਕਿ ਬਹੁਤ ਸਾਰੀਆਂ ਸਮੱਸਿਆਵਾਂ ਸਰਕਾਰਾਂ ਦੇ ਕੰਨਾਂ ਤੱਕ ਪਹੁੰਚਾਉਣ ਦੀਆਂ ਕੋਸ਼ਿਸ਼ਾਂ ਵਿਰੋਧੀ ਧਿਰ ਦੇ ਤੌਰ 'ਤੇ ਅਸੀਂ ਵੀ ਕਰਦੇ ਰਹਿੰਦੇ ਹਾਂ, ਲੋਕ ਵੀ ਕਰਦੇ ਰਹਿੰਦੇ ਨੇ, ਵੱਖ ਵੱਖ ਜਥੇਬੰਦੀਆਂ ਵੀ ਕਰਦੀਆਂ ਰਹਿੰਦੀਆਂ ਨੇ, ਪਰ ਸਰਕਾਰਾਂ ਦੇ ਕੰਨਾਂ ਤੱਕ ਜੂ ਨਹੀਂ ਸਰਕਦੀ। ਸੋ ਅਸੀਂ ਸੰਘਰਸ਼ ਕਰਕੇ ਬੜੀ ਜੱਦੋ ਜਹਿਦ ਨਾਲ ਇੱਕ ਆਲ ਪਾਰਟੀ ਮੀਟਿੰਗ ਬੁਲਵਾਈ ਹੈ, ਜਿਹਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਜੀ ਅਤੇ ਉਹਨਾਂ ਦੀ ਸਰਕਾਰ ਦੇ ਸਾਰੇ ਜਿਹੜੇ ਅਫਸਰ ਨੇ ਉਹ ਬੈਠੇ ਹੋਣਗੇ। ਵੈੱਬ ਕਾਨਫਰੰਸ ਰਾਹੀਂ ਇਹ ਮੀਟਿੰਗ ਹੋਊਗੀ, ਬਾਕੀ ਪਾਰਟੀਆਂ ਦੇ ਪ੍ਰਧਾਨ ਵੀ ਹੋਣਗੇ। ਸੋ ਇਸ ਵੀਡੀਓ ਰਾਹੀਂ ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਕਿ ਤੁਸੀਂ ਕਿਹੜੀ ਸਮੱਸਿਆ ਤੋਂ ਦੋ ਚਾਰ, ਤੁਹਾਨੂੰ ਕਿਸੇ ਕਿਸਮ ਦੀ ਵੀ ਕੋਈ ਸਮੱਸਿਆ ਹੈ ਲੋਕਡਾਊਨ ਦੌਰਾਨ, ਚਾਹੇ ਕਰੋਨਾ ਦੌਰਾਨ, ਭਾਵੇਂ ਉਹ ਕਿਸਾਨਾਂ ਦੀ ਸਮੱਸਿਆ, ਭਾਵੇਂ ਉਹ ਮਜ਼ਦੂਰਾਂ ਦੀ ਹੈ, ਆੜ੍ਹਤੀਆਂ ਦੀ ਹੈ, ਸ਼ੈਲਰਾਂ ਦੀ ਹੈ, ਪੱਲੇਦਾਰਾਂ ਦੀ ਹੈ, ਛੋਟੇ ਦੁਕਾਨਦਾਰਾਂ ਦੀ ਹੈ, ਜਾਂ ਸਕੂਲਾਂ ਵਾਲਿਆਂ ਦੀ ਹੈ, ਜਾਂ ਸਕੂਲਾਂ ਦੀਆਂ ਬੱਸਾਂ ਵਾਲਿਆਂ ਦੀਆਂ ਨੇ, ਜਿਹੜੀਆਂ ਕਿ ਸਾਡੇ ਕੋਲ ਆਈਆਂ ਹੁਣ ਤੱਕ, EMI ਜਿਹੜੀਆਂ ਟੈਕਸੀਆਂ ਵਾਲੇ ਨੇ ਉਹਨਾਂ ਦੀ EMI ਦੀਆਂ ਸਮੱਸਿਆਵਾਂ ਨੇ, ਅਤੇ ਜਿਹੜੇ ਵੱਡੇ ਬਿਜ਼ਨਸ ਨੇ ਜਾਂ ਜਿਹੜੇ ਸਮਾਲ ਸਕੇਲ ਦੇ ਬਿਜ਼ਨਸ ਨੇ ਉਹਨਾਂ ਦੀਆਂ ਸਮੱਸਿਆਵਾਂ। ਸੋ ਤੁਸੀਂ ਸਾਨੂੰ ਦੱਸ ਸਕਦੇ ਹੋ। 3 ਵਜੇ ਮੀਟਿੰਗ ਹੈ, ਸੋ ਅਜੇ ਕਾਫੀ ਟਾਈਮ ਪਿਆ, ਇਸੇ ਕਰਕੇ ਮੈਂ ਪਹਿਲਾਂ ਵੀਡੀਓ ਬਣਾ ਰਿਹਾ ਕਿ ਤੁਸੀਂ ਸਾਨੂੰ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਜਾਂ ਫਿਰ ਜਿਹੜੇ ਸਕਰੀਨ 'ਤੇ ਵਟਸਐਪ ਦਾ ਨੰਬਰ ਅਤੇ ਈਮੇਲ ID ਚੱਲਦੀ ਹੈ ਉਹਦੇ ਰਾਹੀਂ ਵੀ ਸਾਨੂੰ ਤੁਸੀਂ ਆਪਣੀ ਸਮੱਸਿਆ ਦੱਸ ਸਕਦੇ ਹੋ, ਤਾਂ ਕਿ 3 ਵਜੇ ਤੋਂ ਬਾਅਦ ਜਿਹੜੀ ਮੀਟਿੰਗ ਹੋਊਗੀ ਕੈਪਟਨ ਅਮਰਿੰਦਰ ਸਿੰਘ ਜੀ ਅਤੇ ਉਹਨਾਂ ਦੀ ਸਾਰੀ ਸਰਕਾਰ ਨਾਲ, ਉਹਦੇ ਵਿੱਚ ਮੈਂ ਤੁਹਾਡਾ ਪੱਖ, ਲੋਕਾਂ ਦਾ ਪੱਖ ਜਿਹੜਾ ਉਹਨਾਂ ਸਾਹਮਣੇ ਰੱਖ ਸਕਾਂ, ਕਿਉਂਕਿ ਵਿਰੋਧੀ ਪਾਰਟੀ ਦਾ ਫਰਜ਼ ਬਣਦਾ ਕਿ ਉਹ ਲੋਕਾਂ ਦੀਆਂ ਸਮੱਸਿਆਵਾਂ ਨੂੰ ਸਰਕਾਰਾਂ ਦੇ ਕੰਨਾਂ ਤੱਕ ਪਹੁੰਚਾਵੇ, ਅਸੀਂ ਤੱਕ ਪੁਲ ਦਾ ਕੰਮ ਕਰਨਾ। ਸੋ ਮੈਂ ਇਹ ਵੀਡੀਓ ਬਣਾ ਕੇ ਤੁਹਾਨੂੰ ਸੱਦਾ ਦੇ ਰਿਹਾ ਕਿ ਵੀਡੀਓ ਦੇਖ ਕੇ ਕਿਸੇ ਕਿਸਮ ਦੀ ਵੀ ਕੋਈ ਤੁਹਾਨੂੰ ਸਮੱਸਿਆ ਹੈ, ਕਿਸੇ ਲੈਵਲ ਦੀ ਵੀ ਸਮੱਸਿਆ ਹੈ, ਜ਼ਰੂਰੀ ਨਹੀਂ ਕਿ ਮੁੱਖ ਮੰਤਰੀ ਦੇ ਲੈਵਲ ਦੀ ਹੋਵੇ, ਕੋਈ ਵੀ ਸਮੱਸਿਆ ਜਿਹੜੀ ਹੈ ਉਹ ਤੁਸੀਂ ਸਾਨੂੰ ਦੱਸੋ, ਇਸ ਵੀਡੀਓ ਦੇ ਥੱਲੇ ਕਮੈਂਟ ਰਾਹੀਂ ਦੱਸੋ, ਜਾਂ ਫਿਰ ਵਟਸਐਪ ਦਾ ਨੰਬਰ ਜਿਹੜਾ ਸਕਰੀਨ 'ਤੇ ਚੱਲ ਰਿਹਾ, ਜਾਂ ਈਮੇਲ ID ਜਿਹੜੀ ਸਕਰੀਨ 'ਤੇ ਜਿਹੜੀ ਚੱਲ ਰਹੀ ਹੈ ਉਹ 'ਤੇ ਤੁਸੀਂ ਸਾਨੂੰ ਦੱਸੋ, ਤਾਂ ਕਿ 3 ਵਜੇ ਦੁਪਹਿਰ ਅੱਜ ਇੰਡੀਆ ਦੇ ਟਾਈਮ ਮੁਤਾਬਕ ਜਿਹੜੀ ਆਲ ਪਾਰਟੀ ਮੀਟਿੰਗ ਹੋਣੀ ਹੈ ਵੈੱਬ ਕਾਨਫਰੰਸ ਰਾਹੀਂ, ਉਹਦੇ ਵਿੱਚ ਮੈਂ ਤੁਹਾਡੀਆਂ ਉਹ ਸਮੱਸਿਆਵਾਂ ਜਿਹੜੀਆਂ ਨੇ ਸਰਕਾਰ ਦੇ ਕੰਨਾਂ ਤੱਕ ਪਹੁੰਚਾਵਾਂ ਅਤੇ ਆਪਣਾ ਫਰਜ਼ ਨਿਭਾਵਾਂ। ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।